अस्सलामु अलैकुम नाजरीन, मैं हूं नायला भट्टी और आप देख रहे हैं 7 पॉइंट नेटवर्क। सबसे पहले अहम खबर शामिल करते हैं। मांगा मंडी गिरते नवाह में BISP सर्वे के नाम पर खवातीन से रकम लूटने वाला जुबैदा फराह वगैरह गुरोह सरगरम। हमारे नुमाइंदा अक्सर शेख की रिपोर्ट के मुताबिक कसूर पत्तों की फूलनगर समेत लाहौर मांगा मंडी गिरते नवाह तालाब सराय शाम की भट्टियां इलाका भर में बेनजीर इनकम सपोर्ट प्रोग्राम के तहत मिलने वाली रकम मुबीना करप्शन की भेंट चढ़ गई। नादार मुस्ते खवातीन दरबदर की ठोकरें खाने पर मजबूर, डिवाइस एजेंटों के वारे नियारे, असासे आसमान छूने लगे। इंचार्ज BISP के खिलाफ मुस्तहिक खवातीन का वजीर आजम वजीर आला मरियम नवाज से सख्त नोटिस का मुतालबा। आपको बताते चले, इंचार्ज BISP ने लाहौर कसूर समेत इलाका भर में मुबीना मुकमुका डिवाइस एजेंटों से मिलकर नादार खवातीन और बच्चों की रकम मिलने और खवातीन के सर्वे वाले दर्जनों डिवाइस सेंटर खोल दिए, जिनसे खवातीन अपने और अपने बच्चों की एक साथ लेने के लिए अंगूठा लगाए तो कम रकम देना और अंगूठा लगवा कर रकम गायब कर लेना और सर्वे के नाम पर 2500 रुपये लेना मामूल बन गया। मांगा मंडी खवातीन का बासर गुरु सरकरम इलाका भर में घरों में जाकर गरीब खवातीन से सर्वे के नाम पर 2500 लूट रही हैं, कोई पूछने वाला नहीं है। डिवाइसिस एजेंट्स दीदा दिलेरी से एक किस्त के 2000 से जायद और जिनकी 2 किस्तें हों इन खवातीन से 5000 से जायद कटौती करते हैं। गरीब खवातीन मजबूर मुतादित खवातीन के अंगूठे लगवा कर रकम गायब कर ली जाती है और रकम इस महानारे का बहाना बनाया जाता है। रोज़ाना हज़ारों रुपये रिश्वत और नसराना मस्कुरा डिवाइसेस एजेंटों से वसूल किया जाना इंचार्जेस BISP और अमला ने मुबीना मामूल बना लिया है। बात की जाए खवातीन के सर्वे की तो फीकस खातून से 2000 से बढ़ाकर अब 2500 रुपये बटूरना डिवाइसेस सेंटर्स और बासर राना महबूब जुबैदा और नामी गुरों ने अपना और इंचार्जेस का हक समझते सवाबदारिन हासिल करने लगे। मुस्ते खवातीन ने मुल्क भर में बेनजर इनकम सपोर्ट प्रोग्राम की बढ़ती हुई बेजाबदगियों और लूटमार पर वजीर आजम पाकिस्तान शहबाज शरीफ अजराला मरियम नवाज बिलाल भुट्टो जरदारी और DGFIA चेयरमैन BISP और आला हुकाम से फौरी नोटिस लेने और इस माफिया के खिलाफ कार्रवाई का मुतालबा किया है। दूसरी जानब जब BISP असिस्टेंट डायरेक्टर का बेजाबतगियों पर मौकिफ लेना चाहा तो मौकिफ देने से इनकार कर दिया जाता है और BISP ऑफिसेस में बच्चों के बेफाम जमा करवाए हुए 2-2 साल गुजरने के बावजूद बच्चों के वज़ाइफ नहीं लगाए जाते। खवातीन का कहना है कि जो 2000 से 3000 दे इसके ही बच्चों के वजीफे लगाए जाते हैं और स्कूलों में बच्चों की फीसें ना देने पर हमारे बच्चों को स्कूलों से निकाल दिया जाता है। अब मई की किस्त देने के लिए स्कूलों में कैंप्स लगाए जा रहे हैं, इतनी शदीद गर्मी में खवातीन का बुरा हाल होगा। खवातीन का कहना है कि हमारी रकम बैंक के ATM में भेजी जाए ताकि हमें जिल्लत से छुटकारा हासिल हो सके। मजीद देखिए इस रिपोर्ट में। हेलो, हाँ जी बेटे, कसूर वाले ने भी हो जाते ऐसे सर्वे? हाँ जी, कसूर वाले ने भी सर्वे हो जाएगा? हाँ जी, सब दे हो जाते, फोन ते दी गल नहीं आपा करीदा। हां तो पैसे सर पजे पजे से लेना है? हां जी, अगो फीस वधी है। अच्छा ठीक है, ओ 2000 देना दे बेटे, गल सुन मेरी, 2000। हां जी, 2000 सही है? नहीं मां जी, फीस पूछो वधी सी नहीं वधाई। चल 2200 कर लो वो। चल ठीक है, ठीक ठीक है।
ਹੋ ਗਿਆ ਤੁਹਾਡਾ ਫੋਤ ਕੀ ਹੋ ਗਈ ਭਾਈ ਤੋ ਚਲੇ ਆਈਆਂ ਨੇ ਉਹਨੇ ਹੀ ਉਹ ਕਰਦੀਆਂ ਪਈਆਂ ਤੂੰ ਬੰਦਾ ਚੰਗਾ ਨਹੀਂ ਲੱਗਦਾ ਅੱਛਾ ਅੱਛਾ ਤੁਹਾਡਾ ਹੋ ਗਿਆ ਨਹੀਂ ਮੈਂ ਤੇ ਬੜੇ ਦਿਨਾਂ ਦਾ ਕਰਾਂ ਹਾਂ ਦਰਵਾਜ਼ਾ ਬੰਦ ਕਰ ਦੇ ਵੀ ਯਾਰ ਸਾਡੀ ਉਸ ਕੰਡੇ ਦੀ ਪੱਟੀ ਹੋਈ ਹੈ ਉਹ ਆਦੇ ਨੇ ਨਾ ਉਹਨਾਂ ਕਾ ਦੋ ਦਾ ਕਰ ਦਿਓ ਗੱਲ ਵੀ ਨੀ ਸੁਣਦੇ ਯਾਰ ਉਹਨੂੰ ਕਹੀ ਆ ਦੋ ਬੀਬੀਆਂ ਕਰ ਦਿਓ ਕਾਲੀ ਪੈਣ ਡਈ ਸੀ ਗਰਮੀ ਸੀ ਮੈਂ ਘਰ ਛੱਡ ਦੇ ਫਿਰ ਆਈ ਕਿੰਨੇ ਨਾਲ ਆਈਆਂ ਜੇ ਕਿੰਨੇ ਤੁਹਾਨੂੰ ਮੰਗਾਇਆ ਸੀ ਸ਼ੁਗਰਾਂ ਨੀ ਆਈ ਨਾਲ ਆਈ ਅਜੇ ਬਾਜੀ ਹੋ ਗਈ ਤੇ ਉਹਨਾਂ ਨੇ ਬੰਦ ਕਰ ਦਿੱਤਾ
ਆ ਬਹੁਤ ਵੀ ਹੋ ਗਈ ਅਸੀਂ ਉਹ ਚੱਲੀਆਂ ਨਹੀਂ ਕਰਦੇ ਨਹੀਂ ਪੈਸੇ ਸਾਡੇ ਵੀ ਨਹੀਂ ਕੀਤਾ ਨਹੀਂ ਸਾਡੇ ਬੁਲਾ ਦੋ ਪਾਜੀ ਬਾਈ ਅਸੀਂ ਇੰਨੀ ਦੂਰੋਂ ਆਈਆਂ ਕੀ ਆਉਂਦੀ ਸਾਰੀਆਂ ਬੀਬੀਆਂ ਬਾਜੀ ਉਹਨਾਂ ਦੇ ਘਰ ਉਹ ਚਲੀਆਂ ਗਈਆਂ ਨੇ ਇਹਨਾਂ ਦੇ ਨਾਲ ਫੋਟ ਗਏ ਉਹਨਾਂ ਬੀਬੀਆਂ ਘਰ ਆਉਣਾ ਆਖਿਆ ਭਾਈ ਅਸੀਂ ਨਹੀਂ ਸਰਗ ਕਰਨ ਦੇਣਾ ਅਸੀਂ ਗੁਆਂਢ ਮੱਤਾ ਉਹਨਾਂ ਨੇ ਬੀਬੀਆਂ ਕਰ ਦਿੱਤੀਆਂ ਨੇ ਕੋਈ ਬੀਬੀ ਨੀ ਕੋਈ ਕੁਛ ਵੀ ਨੀ ਨਹੀਂ ਕੋਈ ਵੀ ਨਹੀਂ ਕੋਈ ਤੁਸੀਂ ਕਰਵਾ ਲੈ ਸਾਡਾ ਤੇ ਵੀ ਅਸੀਂ ਕਰਾਇਆ ਨੀ ਹੈਗਾ ਸਾਡੇ ਪਹਿਲੇ ਦੇ ਹੀ ਹੋਏ ਨੇ ਬੰਦ ਸਾਨੂੰ ਮਿਲੇ ਹੀ ਨਹੀਂ ਸੀ ਅਸੀਂ ਮੈਨੂੰ ਦੋ ਮਹੀਨੇ ਹੋ ਗਏ ਕਰਾ ਕੇ ਦੁਬਾਰਾ ਆਈ ਨੂੰ
ਤੁਹਾਡੇ ਬੰਦ ਹੋਏ ਨੇ ਤੇ ਜਿੱਥੇ ਪੈਸੇ ਲੈਂਦੇ ਜੀ ਉੱਥੇ ਹੀ ਹੁੰਦੇ ਹੋ ਗਏ ਨੇ ਪਿੱਛੇ ਬੰਦ ਆਇਓ ਮਾਮੀ ਚਲੋ ਤੁਹਾਡੀ ਕੋਈ ਲੱਗਦੇ ਨੇ ਅਸੀਂ ਕਿਹੜਾ ਆ ਜਾਓ ਨਹੀਂ ਤਾਂ ਕੋਈ ਆਪਦੇ ਬੰਦੇ ਵੀ ਹੁੰਦੇ ਕਰਦਾ ਨੇ ਮੇਰਾ ਫੋਨ ਕੀਤਾ ਮੈਂ ਮਾਰ ਆ ਤੁਸੀਂ ਪਹੁੰਚੋ ਮੈਂ ਕਰ ਲਵਾਂਗਾ ਫੋਨ ਤੁਹਾਨੂੰ ਕਰਦੇ ਰਹੇ ਲੇਕਿਨ ਉਹ ਇਹਦਾ ਨੰਬਰ ਬੰਦ ਹੋ ਗਿਆ ਅੱਜ ਮੈਂ ਅੱਗੇ ਗੱਲ ਹੋਈ ਮੇਰੀ ਆਪਣੇ ਬੰਦੇ ਆ ਘਰ ਦੇ ਪੂਰੇ ਕਰ ਦਿਓ ਮੇਰਾ ਛੱਡੋ ਮੈਂ ਬਾਰਾ ਤੇਰਾ ਵੀ ਭਰਾ ਸੀ ਮੈਂ ਤੈਨੂੰ ਪਹਿਲਾਂ ਤੇਰੇ ਨਾਲ ਵਾਅਦਾ ਕੀਤਾ ਮੁਸਲਮਾਨ ਵਾਲੀ ਤਾਂ ਗੱਲ ਹੋਈ ਤੇ ਭਰਾ ਤੇਰਾ ਵੀ ਸਾਡਾ ਵੀ ਲੇਕਿਨ ਮੈਂ ਭਾਈ ਕੋਲ ਲੈਂਦਾ ਰਿਹਾ ਪਹਿਲਾਂ ਤੇ ਭਾਈ ਨੇ ਤੁਹਾਡਾ ਨੰਬਰ ਦਿੱਤਾ ਤੇ ਉਹਦੇ ਕੋਲ ਜਾ ਕੇ ਕਢਵਾ ਤੇ ਮੈਂ ਭਾਈ ਤੁਹਾਡੇ ਐਡਰੈਸ ਤੇ ਲੈ ਕੇ ਆਇਆ ਮਾਸ਼ਾਅੱਲਾ ਮਾਫੀ ਦੇ ਹੈਲੋ ਹੈਲੋ ਹੁਣ ਮੇਰੇ ਵਾਸਤੇ ਕੀ ਹੁਕਮ ਕੀ ਤੁਹਾਡੇ ਵਾਸਤੇ ਪੂਰੇ ਕਰਕੇ ਦਿਓ ਇਹਨਾਂ ਨੂੰ 5000 ਦੇ ਨੇ ਨਾ ਕੀ ਹੋ ਗਿਆ ਜੀ ਨਾ ਕਰਿਆ ਕਰੋ ਉਸਮਾਨ ਇੱਕ ਮਿੰਟ ਸਮਾਨ ਲੈ ਲਾ ਡਿਵਾਈਸ ਰੱਖੀ ਕਿੱਥੇ ਕਿੱਥੇ ਨਹੀਂ ਨਹੀਂ ਚੱਕਰ ਨਹੀਂ ਉਹਨੇ ਮੈਂ ਉਹਨੂੰ ਆਹ ਭੇਜਿਆ ਮੈਂ ਤੂੰ ਉੱਥੇ ਪਹੁੰਚ ਤੇ ਮਾਰ ਰਿਹਾ ਕਿ ਤੈਨੂੰ ਫੋਨ ਕਰਦਾ ਰਿਹਾ ਤੇ ਬੈਟਰੀ ਲੋ ਸੀ ਨੰਬਰ ਇਹਨਾਂ ਦਾ ਬੰਦ ਹੋ ਗਿਆ ਮੈਂ ਹੀ ਤੁਹਾਨੂੰ ਕਾਲ ਕੀਤੀ ਸੀ ਤੇ ਤੁਸੀਂ ਉਹ ਗੱਲ ਹੀ ਨਹੀਂ ਹੋਈ ਆਪਣੀ ਸਾਡੇ 34
ਸਮਾਨ ਅੱਗੇ ਰੱਖੀ ਦਵਾਈ ਕਿੱਥੇ ਕਰ ਗਏ? ਮਾਝੇ ਦੇ ਬੈਕ ਸਾਈਡ ਦੇ ਇਸੇ ਬਾਜ਼ਾਰ 'ਚ ਉਹ ਸੱਦੇ ਦੇ ਖੂਹ ਤਾਂ ਨਹੀਂ ਹੁੰਦਾ ਕਿਸੇ ਨਾਲ ਹੈ ਕਿ ਆਪਦੀ ਹੀ ਆਪਦੀ ਕਿਸੇ ਨਾਲ ਹੈ? ਮੈਂ ਸਮਝਿਆ ਇਕੱਠੇ ਹੀ ਹੈ ਤੁਸੀਂ, ਨਹੀਂ ਤਾਂ ਉਹਦੇ ਕੋਲ ਕਢਵਾਉਣਾ ਸੀ ਅੱਜ ਕਰਾਇਆ ਮੇਰੀ ਗੱਲ ਕਰਾ ਯਾਰ ਸਮਾਨੇ ਨਾਲ ਆ ਸਮਾਨ ਬੱਚੇ ਸ਼ੁਕਰ ਅੱਲਾ ਦਾ ਤੇਰੀ ਡਿਵਾਈਸ ਲੈ ਲਾ ਇਹਨਾਂ ਨਾਲੋਂ। ਅੱਛਾ ਤੇ ਯਾਰ ਕਦੋਂ ਮੇਰੀ ਆਈ ਸੀ ਤੇ ਉਹ ਇਹਨਾਂ ਨੂੰ ਮੈਂ ਇੱਥੇ ਭੇਜਿਆ, ਮੈਂ ਕਿਹਾ ਤੁਸੀਂ ਚੱਲੋ ਤੇ ਮਾਰ ਰਿਹਾ ਤੇ ਇਹਨਾਂ ਨੇ ਪੈਸੇ ਕਢਵਾ ਲੈਣੇ। ਮੈਂ ਆ ਗਿਆ, ਮੈਂ ਤਾਂ ਤੁਹਾਨੂੰ ਦੱਸਣ ਡਿਆ ਵਾਂ, ਮੈਂ ਕਿਹਾ ਯਾਰ ਉਹਨੇ ਇੰਨੀ ਨਾ ਕਟੌਤੀ ਕਰੋ, 5,000 ਰੱਖਿਆ ਇਹਦੇ ਮੇਰਾ 39,500 39,500 ਹੈ ਕੁਛ ਨਹੀਂ। ਮੈਂ ਉਹਨਾਂ ਨੂੰ ਕਿਹਾ ਵੀ ਆਪਣਾ 5,000 ਮੈਂ ਅੱਲਾ ਕਰ ਲਾਂਗੇ ਗੱਲ ਦੱਸ। ਹੈਲੋ ਹੈਲੋ ਦੁਕਾਨ ਦੇ ਦਾਲ ਬੱਜ ਬੈਠ ਜਾ ਤੂੰ, ਅਸੀਂ ਫਲਾਣੇ ਬੰਦੇ ਨੇ ਭੇਜਿਆ, ਅਸੀਂ ਉੱਥੋਂ ਆਏ ਆ, ਆਹ ਗੱਲ ਆਹ ਬਾਤ ਠੀਕ ਹੈ, ਮੈਂ ਆਪ ਹੀ ਆਣਾ ਸੀ, ਮੈਂ ਨਾਲ ਵੇਖ ਨਾ ਮੇਰੀ ਗੱਲ ਸੁਣ, ਥੋੜਾ ਲੇਟ ਹੋ ਗਿਆ ਕਿ ਬੈਠੇ ਆ, ਤੂੰ ਚੈਨਲ ਆਣਾ 1,000 ਵਾਰੀ ਹੋਏਗਾ, ਅਸੀਂ ਆਪਦਾ ਕੰਮ ਕਰਨੇ, ਮੈਂ ਤੂੰ ਆਪਦਾ ਕੰਮ ਕਰਨਾ, ਸਾਨੂੰ ਕੋਈ ਐਡਾ ਕੋਈ ਮਸਲਾ ਨਹੀਂ, ਜਿਆਦਾ ਕੰਮ ਬੰਦ ਹੋ ਜਾਣਾ, ਨਹੀਂ ਨਹੀਂ ਕੋਈ ਠੀਕ ਹੈ। ਇਸ ਤੋਂ 10 ਮਿੰਟ ਪਹਿਲਾਂ ਦਾ ਹੋਰ ਬਿਆਨ ਸੀ, ਮੈਂ ਹੁਣ ਵੀ ਉਹੀ ਮੈਨੂੰ ਉਦੋਂ ਕਹਿੰਦਾ ਵੀ ਭਾਅ ਨਹੀਂ ਫਿਰ ਭੇਜਿਆ, ਨਹੀਂ ਨਹੀਂ ਮੈਂ ਹੁਣ ਤੇ ਮੈਨੂੰ ਕਸਮ ਵਾਲੀ ਗੱਲ ਹੈ, ਮੈਂ 2,500 ਰੁਪਇਆ ਟ੍ਰਾਂਸਫਰ ਕਢਾ ਕੇ ਨਾ 500-700 ਰੁਪਇਆ ਉੱਧਰ ਆ ਕੇ ਮੈਂ ਪੈਸੇ ਦੇ ਦਿੰਦਾ। ਤੇਰੀ ਮੈਂ ਹੈਲਪ ਜ਼ਰੂਰ ਕਰਾਂਗਾ, ਬਾਕੀ ਮੈਂ ਉਠਾ ਮੇਰੀ ਗੱਲ ਸੁਣ, ਵੇਖਣਾ ਹੁਣ ਮੈਨੂੰ ਤੂੰ ਆਇਆ
ਮੇਰੇ ਕੋਲ ਸੱਤ ਆਈਡੀਆਂ ਨੇ ਯੂਟਿਊਬ ਚੈਨਲ ਦਾ, ਮੇਰੇ ਕੋਲ 5-10 ਹਜ਼ਾਰ ਮੇਰਾ ਆਪਣਾ ਫਾਲੋਵਰ, ਮੈਂ ਤੈਨੂੰ ਹੁਣੇ ਚੈੱਕ ਕਰਾ ਸਕਦੀ। ਟਿਕਟੋਕ ਦੀਆਂ ਮੇਰੇ ਕੋਲ 8 ਆਈਡੀਆਂ ਨੇ, ਮੈਂ ਆਪ ਬੜਾ ਸਮੇਂ ਨੂੰ ਵੀ ਵੱਡਾ ਮੀਡੀਆ ਵਾਲਾ ਬਣ ਸਕਦਾ, ਹਰ ਚੱਕ ਕੰਮ ਦਾ। ਅਸੀਂ ਨਹੀਂ ਬਲੈਕਮੇਲ ਕਿਸੇ ਨੂੰ ਕਰਦੇ, ਬਲੈਕਮੇਲਿੰਗ ਉਹਨੂੰ ਕਿਹਾ ਜਾਂਦਾ ਕਿ ਆ ਕੇ ਕਹਿਣਾ ਵੀ ਸਾਨੂੰ ਭਾਈ ਮੰਥਲੀ ਦਿਓ ਕਰ ਰਹੇ ਤੁਸੀਂ, ਜਾਂ ਸਾਨੂੰ ਆਪਣਾ ਕੋਈ ਵਿੱਚੋਂ ਹਿੱਸਾ ਦਿਓ। ਸਾਡੇ ਆਪਣੇ ਜਾਤੀ ਜਿਹੜੇ ਹੁੰਦੇ ਨੇ, ਤੂੰ ਸਮਝਣਾ ਇਸ ਗੱਲ ਨੂੰ ਰਾਣਾ, ਮੈਂ ਬੂਹ 513 ਮੈਂ ਉਹਨੂੰ ਪਤਾ ਹੈ ਸਾਰੇ। ਇੱਥੇ ਹੁਣ ਮੇਰੀ ਦੂਜੀ ਆਈਟਮ ਦਾ ਸੱਚ ਪਾ ਦੇ, ਸਾਡੇ ਆਪਣਾ ਜਿਹੜੇ ਜਾਤੀ ਜੀ ਹੁੰਦੇ ਨੇ ਉਹਨਾਂ ਨਾਲ ਕਾਰ ਕੁਰ ਦਿਆ ਕਰੋ। ਮੈਂ ਸਮਝ ਨਾ ਇਹਨਾਂ ਦਾ ਕੋਈ ਮੁਲਾਕਾਤ ਨੀ ਆਪਣੀ, ਠੀਕ ਹੈ, ਮੈਂ ਮੁਲਾਕਾਤ ਆਪਣੀ ਮੈਂ ਕਦੀ ਵੀ ਨੀ ਕਿਤੇ ਗਿਆ, ਕੋਈ ਵੀ ਗੱਲ ਨੀ ਹੁੰਦੀ, 2 ਫਾਰਕ ਕਰੋ, ਬੜੇ ਕੰਮ ਨੇ। ਨਹੀਂ ਨਹੀਂ ਕੋਈ ਚੀਜ਼ ਨਹੀਂ ਅਲਾਵਾ, ਵਾਲਕਮ ਸਲਾਮ ਵਿਸਮਾਨ, ਕੀ ਹਾਲ ਹੈ?
ਹੋ ਸਭ ਠੀਕ ਠਾਕ ਥੋੜੀ ਮਾਮ ਪਿਛਾਂ ਦੇਣ ਵਾਸਤੇ ਥੋੜਾ ਕਿੰਨੇ ਇਧਰ 600 ਰੁਪਈਆ ਸਾਨੂੰ ਪੈਂਦਾ ਪਿਆ ਟ੍ਰਾਂਜ਼ਿਸਟਰ ਦਾ ਮੈਂ ਤੈਨੂੰ ਹੁਣੇ ਹਿਸਾਬ ਕੱਢ ਕੇ ਦੇ ਦਿੰਦਾ ਟ੍ਰਾਂਜ਼ਿਸਟਰ 600 ਰੁਪਈਆ ਅਸੀਂ ਦੇ ਦਿੰਦੇ ਠੀਕ ਹੈ ਚਾਰ ਟ੍ਰਾਂਜ਼ਿਸਟਰਾਂ ਦਾ ਬਣਾ ਪੈਸੇ ਕਿੰਨੇ ਬਣੇ ਬਣਾ 600 ਰੁਪਈਆ ਕਿਸੇ ਨੂੰ ਪੁੱਛ ਲਈ ਕਿਸੇ ਟਵਾਈਜ਼ ਵਾਲੇ ਨੂੰ ਪੁੱਛ ਲਈ ਅਗਰ ਟ੍ਰਾਂਜ਼ਿਸਟਰ ਦਾ 600 ਰੁਪਈਆ ਨਾ ਹੋਵੇ ਮੇਰੇ ਕੋਲ 1200 ਦਾ ਹਿਸਾਬ ਲੈ ਜੀ ਆ ਗਿਆ ਪੜ੍ਹਿਆ ਲਿਖਿਆ ਬੰਦਾ ਪਤਾ ਨਹੀਂ ਫਿਰ ਕੀ ਕਰਦੇ ਚਲੋ ਵੇਖ ਲਓ ਭਾਈ ਤੁਸੀਂ ਦੋਵੇਂ ਡਿਵਾਈਸਾਂ ਦੇ ਮਾਲਕ ਬੈਠੇ ਅੱਧੇ ਉਹ ਪਾ ਲਵੇ ਅੱਧੇ ਉਹ ਪਾ ਲਵੇ ਨਾ ਯਾਰ ਜਾਂਚੇ ਅਸੀਂ ਤੁਹਾਨੂੰ ਕਦੀ ਕੁਛ ਟੱਚ ਕੀਤਾ ਅੱਜ ਤੱਕ ਟੱਚ ਕੀਤਾ ਦੱਸੋ ਯਾਰ ਅਸੀਂ ਤੁਹਾਨੂੰ ਕਿਹਾ ਵੇ ਸਾਨੂੰ ਆਪਣਾ ਅਸਲ ਪਤਾ ਕੀ ਹੈ ਉਹ ਸਾਨੂੰ ਦਿਓ ਮੰਥਲੀ ਇੱਧਰ ਅਸੀਂ ਉਹ ਸਾਫੀਆਂ ਦਾ ਰਾਣੇ ਗਏ ਅਸੀਂ ਮੰਥਲੀ ਦੇਵਾਂਗੇ ਭਾਈ ਅਸੀਂ ਅਗਰ ਤੁਹਾਨੂੰ ਕਹਿੰਦੇ ਹੋਈਏ ਨਾ ਕਿ ਭਾਈ ਸਾਨੂੰ ਵੀ ਮੰਥਲੀ ਦਿਓ ਫਿਰ ਹੁੰਦਾ ਬਲੈਕਮੇਲ ਜਾਂ ਹੁੰਦਾ ਕਿ ਜਾਸਤੀ ਮੈਂ ਤੇ ਸਮਾਨ ਨੂੰ ਪਤਾ ਮੇਰਾ ਮੈਂ ਕਦੀ ਇੱਕ ਮਿੰਟ ਮੈਂ ਆਪਣਾ ਨਾਂ ਦੂਜੇ ਸਾਹਮਣੇ ਦਾ ਸਿਸਟਮ ਲਾ ਲੈਂਦਾ ਨਾ ਵਿਆਹ ਗੱਲ ਹੈ ਮੈਂ ਆਪਣੇ ਬਾਰੇ ਜੀ ਕਰਦਾ ਨਹੀਂ ਇਹ ਤੋਂ ਆਰਡਰ ਨਹੀਂ ਸੀ ਫਿਰ ਬਾਅਦ ਤੋਂ ਕੋਠਾ ਹੀ ਨਾ ਲਾ ਦੂਸਰੀ ਗੱਲ ਹੈ ਇੱਧਰ ਇਹ ਕੰਮ ਤੂੰ 50000 ਨਹੀਂ ਵਾਪਸ ਕਰਦੇ ਜੋ ਮਰਜ਼ੀ ਕਰਦੇ ਉਹ ਇੰਦਾ ਇਹ ਮੇਰਾ ਭਰਾ ਹੈ ਮੈਂ ਇਹਨੂੰ ਦੇਣੇ ਤੇ ਫਿਰ ਤੇਰੇ ਕੋਲ ਮੈਨੂੰ ਦੁੱਖ ਦੇਣੇ ਅੱਲਾ ਮਾਫ ਕਰੇ ਯਾਰ ਤੂੰ ਦੁੱਖਦੇ ਨੇ ਤਾਂ ਕੋਈ ਇਹਨੂੰ ਇਹ ਗੱਲ ਸੁਣ ਨਹੀਂ ਯਾਰ ਆਪਣਾ ਘਰ ਦਾ ਕੰਮ ਉਹਨੇ ਕਿਹਾ ਮਹਿਬੂਬ ਸਾਡੇ ਵੀ ਜਾਣਨ ਵਾਲਾ ਭਾਈ ਸਮਾਨਦਾਰੇ ਨਾਲ ਲੈਂਦੇ ਸੀ ਰੋਸੇ ਗਿਆ ਮਸ਼ੀਨ ਬੰਦ ਸੀ ਰੋਸੇ ਵਾਲੇ ਮਸ਼ੀਨ ਬੰਦ ਸੀ ਤੇ ਇਹਨਾਂ ਕਹਿੰਦੇ ਤੂੰ ਉਹਦੇ ਕੋਲ ਚਲਾ ਯਾਰ ਉੱਥੇ ਹੈ ਹੀ ਨਹੀਂ ਸੀ ਮੈਂ ਫਿਰ ਮਜਬੂਰਨ ਮੈਂ ਤੁਹਾਡੇ ਕੋਲ ਭੇਜਿਆ ਮੈਂ ਅੱਜ ਆ ਮੈਂ ਫੋਨ ਕਰਦਾ ਸਾਡੀ ਅੱਜ ਦੀ ਦਿਹਾੜੀ ਹੈ ਸਾਡੀ ਜਾਨ ਛੁੱਟ ਜਾਣੀ ਤੇ ਫਿਰ ਕੀ ਹੋਇਆ ਅਸੀਂ ਕੈਂਪ 'ਚ ਚਲਾ ਜਾਣਾ ਨਾ ਆਪ ਤੇ ਨੀਫ ਆਏਗਾ ਤੇ ਨਾ ਨੀਫੀ ਆਏਗੀ ਅੱਛੀ ਗੱਲ ਉੱਥੇ ਚਲੇ ਜੀ ਹਾਂ ਬਾਜੀ ਉਹ ਭਾਈ ਸਰਾਂ ਤੇ ਨੀ ਤਲਾਬ ਸਰਾਏ ਅੱਗੇ ਤੂੰ ਦੀਨਾ ਨਾਲ ਗਈ ਹੈ ਹੁਣ ਤੂੰ ਸਰਾਂ ਜਾਏਗੀ ਸ਼ਾਮ ਨੂੰ ਤੂੰ ਘਰ ਨੂੰ ਚਲੀ ਜਾਏਗੀ ਕਬਰਸਤਾਨ ਬਣ ਗਿਆ ਜਿਹਨਾਂ ਦੀ ਦੁਕਾਨ ਖੋਲਣ ਨੂੰ ਕਹਿੰਦੀ ਪਈ ਹੈ
ਲਾਓ ਜੀ ਉਹ ਤਾਂ ਤੇ ਆਪੇ ਦਵਾਈ ਤੇ ਲੈਣੀ ਨਹੀਂ ਪਾਵੇ ਦਾਤ ਲੈ ਲੈਂਦੇ ਆਰਾਮ ਖਾਣੇ ਨਹੀਂ ਦਵਾਈ ਸਹੀ ਚਲਾਉਂਦਾ ਕਿਸੇ ਦਾ ਖਾਣਾ ਹੀ ਨਹੀਂ ਪਤਾ ਹੀ ਮੈਂ ਧੱਕੇ ਕਿਵੇਂ ਖਾਂਦਾ ਕਿਰਨ ਤੋਂ ਇਹ ਕੱਲ੍ਹ ਤੋਂ ਚਲੋ ਇਹ ਵੀ ਸਹੀ ਹੈ ਦਵਾ ਵੀ ਚਲਾਉਣਾ ਤਾਂ ਬਾਅਦ ਸਕੂਲ ਦਿਓ ਯਾਰ ਹੁਣ ਫਾਰਗ ਕਰੋ ਜਾਈਏ ਹੈ ਕਿ ਨਾ ਸਾਰੇ ਦੇ ਦੇ ਹਾਂ ਹੋਟਲ ਦੇ ਨਾਲ ਬਾਈਪਾਸ ਦਾ ਦਫਤਰ ਕਿਹੜੇ ਹੋਟਲ ਨਾਲ ਆਪਣੀ ਠੀਕ ਹੋ ਅੱਜ ਵੈਸੇ ਕੋਈ ਨਹੀਂ ਹੈਗੇ ਤੁਹਾਨੂੰ ਲਿੱਤਰ ਤੇਰੇ ਵਰਗੇ ਸੈਵਨ ਡੇ ਵਾਲੇ ਪੁਲਿਸ ਵਾਲੇ ਬੂਟਾ ਮੈਂ ਬਾਬੇ ਬਰਕਤ ਕੇ ਜਿਹੜੇ ਬਰਕਤ ਉਸ ਦਿਨ ਬਹਿਸ ਹੋਈ ਉਹਨਾਂ ਨਾਲ ਸਾਨੂੰ ਕਿਵੇਂ ਪਤਾ ਲੱਗਾ ਬਹਿਸ ਹੋਈ ਮੇਰੀ ਉਸ ਦਿਨ ਕਿਵੇਂ ਪਤਾ ਲੱਗਾ ਦੱਸ ਸਾਨੂੰ ਨੋ ਟੈਨਸ਼ਨ ਦੀ ਬੰਦ ਹੀ ਆਏ ਸੂਰਾਂ ਦਫਾ ਹੋ ਗਏ ਠੀਕ ਹੈ ਜਦੋਂ ਬੰਦ ਹੋ ਗਏ ਫਿਰ ਤੂੰ ਤਾਂ ਨਾ ਆਏਗਾ ਸਾਡੇ ਕੋਲ
ਤੇਰੀ ਬੀਬੀ ਸਾਨੂੰ ਫੋਨ ਕਰ ਕਿ ਬਾਈ ਬੀਬੀ ਆ ਰਹੀ ਤਾਂ ਕਟਾ ਪੈਸੇ ਨੂੰ ਜਿਹੜੇ ਆਪਣੇ ਅਜ਼ੀਜ਼ ਨੇ ਰਿਸ਼ਤੇਦਾਰ ਨੇ ਆਪਾਂ ਉਹਨਾਂ ਦੇ ਕਰਨਾ ਇੱਕ ਅੱਧੀ ਦੇ ਅੱਗੇ ਤੇਰੇ ਕੋਲ ਕਿੰਨੀਆਂ ਆਈਆਂ ਮੈਨੂੰ ਇਹ ਦੱਸ ਦਿਆ ਅੱਜ ਤੂੰ ਆਪ ਹੀ ਆਇਆ ਪਹਿਲਾਂ ਦੇਣੀ ਹੈ ਨਾ ਪਹਿਲੀ ਤਾਂ ਬੀਬੀਆਂ ਦੀ ਤੈਨੂੰ ਛੂਟ ਹੈ ਉਹ ਟ੍ਰਾਂਜ਼ਿਸਟਰ ਦੇ ਕੇ ਟ੍ਰਾਂਜ਼ਿਸਟਰ 500 600 ਦੇ ਕੇ ਤੂੰ ਕਲੀਅਰ ਹੈ ਲੈ ਜਾ ਕੋਈ ਗੱਲ ਬੰਦ ਕੋਈ ਵੀ ਮੰਗ ਨੀ ਚੱਲਣ ਡਈ ਕਿਹੜੀ ਡਾਕਟਰ ਕੱਲੇ ਹੀ ਚੱਲਦੀ ਪਈ ਉਹ ਵੀ ਕਹਿੰਦਾ ਬੰਦ ਸਿਗਨਲ ਨੀ ਆਉਂਦਾ ਉਹਦਾ ਨਹੀਂ ਮੈਂ ਤਾਂ ਗਿਆ ਹੀ ਨੀ ਉੱਥੇ ਡਾਕਟਰ ਦੀ ਚੱਲਦੀ ਪਈ ਫਜ਼ਾਨ ਚੱਲਦਾ ਪਿਆ ਥੱਲੇ ਬੀਬੀਆਂ ਆਉਣ ਡਈ ਉਹਨਾਂ ਨੇ ਦੱਸਿਆ ਵੀ ਬੰਦ ਹੈ ਉੱਥੇ ਪਹਿਲੇ ਗਿਆ ਸੀ ਬਾਈ 40,000 ਦੀ ਰਕਮ ਨੂੰ ਵੇਖ ਕੇ ਨਹੀਂ ਬੀਬੀ ਨੂੰ ਹੱਥ ਪਾਉਂਦੇ ਜੋਰੀ ਮਮਨਦੀਪ ਸਾਹਿਬ ਅੱਛਾ ਜੀ ਕੀ ਕੱਢਣਾ ਮੈਂ ਤੁਹਾਨੂੰ ਕਹਿਣ ਦੇ ਡਿਆ ਦੇ ਦਿਓ ਯਾਰ 39,500 ਕਿਸੇ ਨੂੰ ਮਾਫ਼ੀ ਦੇ ਵੀ ਦਿਆ ਮਜ਼ੀਦ ਖਬਰੋਂ ਔਰ ਅਪਡੇਟਸ ਕੇ ਲੀਏ ਦੇਖਤੇ ਰਹੇ 7 Point Network